ਹੈਲੋ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗੋ ਮਲਟੀ ਚੈਨਲ ਦੇ ਵਿੱਚ ਮੇਰੀਆਂ ਭੈਣਾਂ ਤੇ ਮੇਰੇ ਵੀਰਾਂ ਦਾ ਸਵਾਗਤ ਆ। ਹਾਂਜੀ, ਆਪਾਂ ਕੁਛ ਅੱਜ ਥੋੜ੍ਹਾ ਜਿਹਾ ਗੱਲਾਂ ਬਾਤਾਂ ਕਰਦੇ ਹਾਂ, ਔਲੇ ਦੇ ਵਿਚਾਰ ਕਰਦੇ ਹਾਂ। ਔਲਾ ਜਿਹੜਾ ਵੀ ਆਪਾਂ ਪੁਰਾਣੇ ਸੁਣਦੇ ਆਉਣੇ ਆ ਵੀ ਔਲੇ ਦਾ ਖਾਧਾ ਤੇ ਸਿਆਣੇ ਦਾ ਸਮਝਾਇਆ, ਜਿਹੜਾ ਕੁਛ ਟਾਈਮ ਬਾਅਦ ਹੀ ਇਹਦਾ ਪਤਾ ਲੱਗਦਾ ਔਲੇ ਦੇ ਸਵਾਦ ਦਾ ਤੇ ਸਿਆਣੇ ਦੇ ਸਮਝਾਏ ਦਾ, ਆਪਾਂ ਨੂੰ ਬਾਅਦ ਵਿੱਚ ਹੀ ਇਹਦੇ ਅਸਰ ਦਾ ਪਤਾ ਲੱਗਦਾ। ਹਾਂਜੀ, ਔਲੇ ਨੂੰ ਆਪਾਂ ਕਿਸੇ ਵੀ ਰੂਪ ਦੇ ਵਿੱਚ ਜਿਹੜਾ ਵਰਤ ਸਕਦੇ ਹਾਂ। ਔਲਾ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਕਿ ਆਪਣੇ ਪੇਟ ਦੇ ਲਈ ਤੇ ਲੀਵਰ ਲਈ ਆਪਾਂ ਨੂੰ ਕਿੰਨਾ ਕੁ ਗੁਣਕਾਰੀ ਆ, ਕਿੰਨਾ ਕੁ ਫਾਇਦੇਮੰਦ ਆ। ਭੁੱਖ ਨੂੰ, ਕਬਜ਼ ਨੂੰ, ਪੇਟ ਦੇ ਕੋਈ ਵੀ ਸਮੱਸਿਆ, ਔਲਾ ਜਿਹੜਾ ਹੈ ਆਪਾਂ ਨੂੰ ਬਹੁਤ ਹੀ ਫਾਇਦੇਮੰਦ ਆ। ਔਲੇ ਨੂੰ ਕਿਸੇ ਵੀ ਰੂਪ ਦੇ ਵਿੱਚ ਜਿਹੜਾ ਆਪਾਂ ਵਰਤ ਸਕਦੇ ਹਾਂ। ਔਲੇ ਦਾ ਜੂਸ, ਔਲੇ ਦਾ ਅਚਾਰ, ਔਲੇ ਦੀ ਚਟਣੀ, ਔਲੇ ਦਾ ਮੁਰੱਬਾ, ਔਲੇ ਦਾ ਚੂਰਨ, ਔਲੇ ਦੀਆਂ ਟੌਫੀਆਂ, ਜਿਸ ਤਰੀਕੇ ਦੇ ਨਾਲ ਵੀ ਔਲੇ ਦੀ ਸਬਜ਼ੀ ਵੀ ਬਣਾਈ ਜਾਂਦੀ ਹੈ, ਜਿਹੜਾ ਕਿ ਗਰਮੀਆਂ ਦੇ ਵਿੱਚ ਆਪਾਂ ਔਲੇ ਦੀ ਸਬਜ਼ੀ ਬਣਾ ਕੇ ਖਾਈਏ ਤਾਂ ਲੀਵਰ ਦੀ ਜਿਹੜਾ ਗਰਮੀ ਨੂੰ ਦੂਰ ਕਰਦਾ ਤੇ ਭੁੱਖ ਨੂੰ ਵਧਾਉਂਦਾ ਤੇ ਪੀਲੀਏ ਦੀ ਵੀ ਜਿਹੜਾ ਇਹ ਰੋਕਥਾਮ ਨੂੰ ਕਰਦਾ ਹੈ ਤੇ ਬਹੁਤ ਹੀ ਫਾਇਦੇਮੰਦ ਆ ਬਲੱਡ ਦੇ ਲਈ ਵੀ ਤੇ ਲੀਵਰ ਦੀਆਂ ਕਾਫੀ ਬਿਮਾਰੀਆਂ ਨੂੰ ਜਿਹੜਾ ਦੂਰ ਰੱਖਦਾ ਹੈ। ਅੱਜ ਆਪਾਂ ਔਲੇ ਦਾ ਅਚਾਰ ਬਣਾਉਣ ਲੱਗੇ ਹਾਂ। ਇਹ ਆਪਾਂ ਸਮਾਨ ਲਿਆ, 2 ਚਮਚ ਆਪਾਂ ਸੌਂਫ ਦੇ ਲਏ ਆ, 1 ਚਮਚ ਆਪਾਂ ਧਨੀਆ ਲਿਆ, 1 ਚਮਚ ਆਪਾਂ ਮੇਥੀ ਦਾਣਾ ਲਿਆ ਤੇ 1 ਚਮਚ ਰਾਈ ਤੇ 1 ਚਮਚ ਕਲੌਂਜੀ ਤੇ 1 ਚਮਚ ਆਪਾਂ ਅਜਵਾਇਣ ਲਈ ਆ। ਇਹ ਆਪਾਂ ਮਸਾਲੇ ਲਏ ਆ ਔਲੇ ਦੇ ਅਚਾਰ ਬਣਾਉਣ ਵਾਸਤੇ। ਤੇ ਆਪਾਂ ਅੱਜ ਜਿਹੜਾ ਔਲੇ ਦਾ ਅਚਾਰ ਬਣਾਉਣਾ, ਇਹ ਆਪਾਂ ਉਬਾਲਣਾ ਨਹੀਂ ਤੇ ਨਾ ਹੀ ਆਪਾਂ ਜਿਹੜੀ ਭਾਫ ਦੇ ਨਾਲ ਇਹਨਾਂ ਨੂੰ ਸੌਫਟ ਕਰਨਾ। ਹਿੰਗ ਲਈ ਆ, ਕਾਲਾ ਲੂਣ ਚਿੱਟਾ ਤੇ ਲਾਲ ਮਿਰਚ ਤੇ ਹਲਦੀ ਪਾਊਡਰ। ਤੇ ਇਹ ਮਸਾਲੇ ਜੇ ਤੁਸੀਂ ਸਾਬਤੇ ਪਾਉਣਾ ਚਾਹੁੰਦੇ ਤਾਂ ਔਲੇ ਅਚਾਰ ਵਿੱਚ ਸਾਬਤੇ ਪਾ ਲਓ, ਜੇ ਤੁਸੀਂ ਪੀਸ ਕੇ ਪਾਉਣਾ ਚਾਹੁੰਦੇ ਤਾਂ ਪੀਸ ਕੇ ਪਾ ਲਓ। ਇੱਧਰ ਮੈਂ ਪਹਿਲਾਂ ਹੀ ਕੜਾਹੀ ਦੇ ਵਿੱਚ ਜਿਹੜਾ ਸਰੋਂ ਦਾ ਤੇਲ ਆ ਗਰਮ ਹੋਣ ਲਈ ਰੱਖਿਆ ਸੀਗਾ ਤੇ ਮੈਂ ਕੜਛੀ 1.5 ਕੜਛੀ ਦੇ ਕਰੀਬ ਜਿਹੜਾ ਸਰੋਂ ਦਾ ਤੇਲ ਲਿਆ ਸੀ, ਉਹਨੂੰ ਗਰਮ ਕਰ ਲਿਆ ਚੰਗੀ ਤਰ੍ਹਾਂ। ਅਚਾਰ ਜਿਹੜਾ ਕੋਈ ਵੀ ਆਪਾਂ ਬਣਾਉਣੇ ਆ ਸਰੋਂ ਦੇ ਤੇਲ ਵਿੱਚ ਹੀ ਜ਼ਿਆਦਾ ਵਧੀਆ ਰਹਿੰਦਾ। ਤੇ ਇਹ ਆਪਾਂ ਲੈ ਲਏ ਜੀ ਔਲਿਆਂ ਨੂੰ ਮੈਂ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ ਤੇ ਇਹਨਾਂ ਨੂੰ ਸੁਕਾ ਲਿਆ ਸੀਗਾ। ਜੇ ਆਪਾਂ ਔਲੇ ਦੇ ਅਚਾਰ ਨੂੰ ਉਬਾਲ ਕੇ ਪਾਵਾਂਗੇ ਜਾਂ ਭਾਫ ਦੇ ਨਾਲ ਤਿਆਰ ਕਰਾਂਗੇ, ਉਹਨਾਂ ਨੂੰ ਸੌਫਟ ਕਰਾਂਗੇ, ਨਰਮ ਕਰਾਂਗੇ, ਫਿਰ ਉਸ ਅਚਾਰ ਨੂੰ ਆਪਾਂ ਤੁਰੰਤ ਹੀ ਖਾ ਸਕਦੇ ਹਾਂ। ਥੋੜ੍ਹੇ ਦਿਨਾਂ ਲਈ ਆਪਾਂ ਜਿਹੜਾ ਉਸ ਅਚਾਰ ਨੂੰ ਰੱਖ ਸਕਦੇ ਹਾਂ, ਆਪਾਂ ਲੰਬੇ ਸਮੇਂ ਤੱਕ ਨਹੀਂ ਉਸ ਅਚਾਰ ਨੂੰ ਰੱਖ ਸਕਦੇ। ਕਿਉਂਕਿ ਉਹਦੇ ਵਿੱਚ ਨਮੀ ਆ ਜਾਂਦੀ ਆ, ਪਾਣੀ ਆ ਜਾਂਦਾ ਤੇ ਪਾਣੀ ਦੇ ਨਾਲ, ਨਮੀ ਦੇ ਨਾਲ ਹੀ ਜਿਹੜਾ ਆਪਾਂ ਅਚਾਰ ਨੂੰ ਲੰਬੇ ਸਮੇਂ ਤੱਕ ਨਹੀਂ ਰੱਖ ਸਕਦੇ। ਉਹ ਖਰਾਬ ਹੋ ਜਾਂਦਾ, ਉੱਲੀ ਪੈ ਜਾਂਦੀ, ਉਹ ਅਚਾਰ ਆ ਜਿਹੜਾ ਚਿਪਚਿਪਾ ਤੇ ਬੈਠ ਜੇ ਜਾਂਦਾ। ਤੁਸੀਂ ਦੇਖ ਹੀ ਰਹੇ ਹੋਵੋਗੇ ਜਦੋਂ ਘਰਾਂ ਦੇ ਵਿੱਚ ਪਾਉਂਦੇ ਹੋਵੋਗੇ, ਜਦੋਂ ਅੱਗੇ ਅਚਾਰ ਪਾਇਆ ਜਾਂਦਾ ਸੀਗਾ ਔਲੇ ਨੂੰ ਜਿਹੜਾ ਉਬਾਲ ਕੇ ਜਾਂ ਉਹਨੂੰ ਭਾਫ ਦੇ ਨਾਲ ਜਿਹੜਾ ਸੌਫਟ ਕੀਤਾ ਜਾਂਦਾ ਸੀਗਾ। ਪਰ ਮੈਂ ਜਿੰਨੇ ਵਾਰੀ ਵੀ ਅਚਾਰ ਨੂੰ ਬਣਾਇਆ ਔਲੇ ਦੇ ਨੂੰ, ਮੈਂ ਫਰਾਈ ਕਰਕੇ ਹੀ ਅਚਾਰ ਨੂੰ ਬਣਾਇਆ, ਕਿਉਂਕਿ ਆਪਾਂ ਇਹਨੂੰ ਲੰਬੇ ਸਮੇਂ ਤੱਕ ਰੱਖ ਸਕਦੇ ਹਾਂ। ਇਹਦੇ ਵਿੱਚੋਂ ਜਿਹੜਾ ਸਵਾਦ ਆਉਣਾ ਬਿਲਕੁਲ ਵੀ ਪਾਣੀ ਵਾਲਾ ਸਵਾਦ ਨਹੀਂ ਆਉਣਾ, ਕਿਉਂਕਿ ਇਹਨੂੰ ਆਪਾਂ ਪਾਣੀ ਬਿਲਕੁਲ ਵੀ ਜਿਹੜਾ ਇਹਨੂੰ ਉਬਾਲਿਆ ਨਹੀਂ। ਜਦੋਂ ਉਬਾਲਾਂਗੇ ਤਾਂ ਇਹਦੇ ਵਿੱਚ ਪਾਣੀ ਭਰ ਜਾਂਦਾ ਹੈ ਔਲੇ ਦੇ ਵਿੱਚ, ਇਸ ਕਰਕੇ ਬਹੁਤ ਹੀ ਜਲਦੀ ਇਹ ਔਲੇ ਫਰਾਈ ਹੋ ਜਾਂਦੇ ਆ, ਸੌਫਟ ਹੋ ਜਾਂਦੇ ਆ, ਨਰਮ ਹੋ ਜਾਂਦੇ। ਖਾਣ ਦੇ ਲਈ ਇਹ ਫਟਾਫਟ ਤਿਆਰ ਹੋ ਜਾਂਦਾ ਅਚਾਰ ਜੇ ਆਪਾਂ ਇਹਨੂੰ ਤੇਲ ਦੇ ਵਿੱਚ ਫਰਾਈ ਕਰਕੇ ਪਾਵਾਂਗੇ। ਤੇਲ ਵੀ ਜ਼ਿਆਦਾ ਨਹੀਂ ਲੱਗਦਾ, ਸਿਰਫ 1 ਕੜਛੀ ਜਿਹੜੀ ਆਪਣੀ ਤੇਲ ਦੀ ਲੱਗਦੀ ਹੈ, ਸਰੋਂ ਦੀ, ਜ਼ਿਆਦਾ ਨਹੀਂ ਲੱਗਦਾ। ਜੇ ਤੁਹਾਨੂੰ ਤੇਲ ਜ਼ਿਆਦਾ ਨਹੀਂ ਨਾ ਪਸੰਦ, 1 ਕੜਛੀ ਤੇਲ ਦੇ ਨਾਲ ਹੀ ਆਪਣਾ ਅਚਾਰ ਬਣ ਕੇ ਤਿਆਰ ਹੋ ਜਾਂਦਾ। ਲਓ ਜੀ, ਹੁਣ ਆਪਣਾ ਜਿਹੜਾ ਔਲੇ ਆਪਾਂ ਸਿਰਫ 2 ਮਿੰਟ ਲਈ ਰੱਖਾਂਗੇ ਢੱਕ ਕੇ, ਜ਼ਿਆਦਾ ਟਾਈਮ ਨਹੀਂ ਇਹਨੂੰ ਢੱਕਣਾ ਗਾ। ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਔਲਿਆਂ ਦਾ ਜਿਹੜਾ ਕਲਰ ਬਦਲ ਚੁੱਕਿਆ। ਆ ਦੇਖੋ, ਔਲਿਆਂ ਦਾ ਅੱਗੇ ਜਿਹੜਾ ਕਲਰ ਸੀਗਾ ਪੂਰਾ ਡਾਰਕ ਸੀ, ਹਰਾ ਸੀਗਾ, ਤੇ ਹੁਣ ਇਹ ਲਾਈਟ ਹੋ ਗਿਆ। ਔਲੇ ਜਿਹੜੇ ਆਪਣੇ ਪੂਰੀ ਤਰ੍ਹਾਂ ਇਹ ਪੱਕ ਚੁੱਕੇ ਆ, ਫਰਾਈ ਹੋ ਗਿਆ। ਤੇ ਮੈਂ ਤੁਹਾਨੂੰ ਜਿਹੜਾ ਇਹ ਔਲਾ ਕੱਟ ਕੇ ਵੀ ਦਿਖਾਊਂਗੀ। ਤੇ ਹੁਣ ਆਪਾਂ ਪਾਉਣੇ ਆ ਮਸਾਲੇ। ਇਹ ਮਸਾਲੇ ਜਿਹੜੇ ਮੈਨੂੰ ਤਾਂ ਸਾਬਤੇ ਮਸਾਲੇ ਹੀ ਜ਼ਿਆਦਾ ਪਸੰਦ ਆ, ਮੈਂ ਪੀਸ ਕੇ ਨਹੀਂ ਪਾਉਂਦੀ ਗੀ। ਵੈਸੇ ਉਹ ਤੁਹਾਡੀ ਮਰਜ਼ੀ, ਆਪਣੀ ਮਰਜ਼ੀ ਹੁੰਦੀ। ਜੇ ਤੁਸੀਂ ਮਸਾਲਿਆਂ ਨੂੰ ਪੀਸ ਕੇ ਪਾਉਣਾ ਚਾਹੁੰਦੇ ਆ ਜਾਂ ਕੋਈ ਇਹਦੇ ਵਿੱਚੋਂ ਸਕਿਪ ਕਰਨਾ ਚਾਹੁੰਦੇ ਆ, ਸਕਿਪ ਕਰ ਲਓ। ਇਹਨਾਂ ਨੂੰ ਹਲਕਾ ਜਿਹਾ ਮਸਾਲਿਆਂ ਨੂੰ ਭੁੰਨ ਲਓ, ਸੇਕ ਲਵਾ ਲਓ ਤੇ ਪੀਸ ਲਓ ਦਰਦਰਾ ਮੋਟਾ ਜਿਹਾ। ਤੇ ਪਰ ਮੈਨੂੰ ਜਿਹੜਾ ਸਾਬਤੇ ਮਸਾਲੇ ਬਹੁਤ ਜ਼ਿਆਦਾ ਪਸੰਦ ਆ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੇ ਆ ਸਾਬਤੇ ਮਸਾਲੇ। ਤੇ ਹੁਣ ਆਪਾਂ ਇਹਨਾਂ ਮਸਾਲਿਆਂ ਨੂੰ ਵੀ ਹਲਕਾ ਜਿਹਾ ਰੋਸਟ ਹੋ ਗਿਆ, ਵਿੱਚ ਫਰਾਈ ਹੋ ਗਿਆ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਲੂਣ। ਔਲਿਆਂ ਦੇ ਅਚਾਰ ਵਿੱਚ ਥੋੜ੍ਹਾ ਜਿਹਾ ਲੂਣ ਦੀ ਮਾਤਰਾ ਵੱਧ ਸਹੀ ਰਹਿੰਦੀ ਆ, ਨਾਲੇ ਅਚਾਰ ਖਰਾਬ ਨਹੀਂ ਹੁੰਦਾ ਗਾ। ਤੇ ਇਹਨਾਂ ਦੇ ਵਿੱਚ ਆਪਾਂ ਪਾ ਲਿਆ 2.5 ਚਮਚ ਲੂਣ ਦੇ, 1.5 ਚਮਚ ਆਪਣਾ ਜਿਹੜਾ ਲਾਲ ਮਿਰਚ ਪਾ ਲਿਆ ਪਾਊਡਰ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਵਾਂਗੇ 1 ਚਮਚ ਹਲਦੀ ਦਾ,
कलर वास्ते। थोड़ी जी आपां काला लूण पावांगे। काले लूण दे नाल अचार दा टेस्ट बहुत वधिया बनदा। कोई भी अचार पाउणा काला लूण जरूर पाओ, काली मिर्च पाओ, ਉਹਦੇ ਨਾਲ अचार दा ਜਿਹੜਾ ਟੇਸਟ ਬਹੁਤ ਵਧੀਆ ਬਣਦਾ। ਔਲੇ ਦੇ ਅਚਾਰ ਵਿੱਚ ਜਿਹੜਾ ਆਪਾਂ ਨੂੰ ਅੰਬਚੂਰ ਪਾਊਡਰ ਜਾਂ ਨਿੰਬੂ ਦੇ ਰਸ ਦੀ ਲੋੜ ਨਹੀਂ ਪੈਂਦੀ। ਜਦੋਂ ਵੀ ਜੇ ਅਚਾਰ ਨੂੰ ਆਪਾਂ ਲੰਬੇ ਸਮੇਂ ਤੱਕ ਰੱਖਣਾ ਚਾਹੁੰਦੇ ਆ ਤਾਂ ਫਿਰ ਇਹਦੇ ਵਿੱਚ ਜਿਹੜਾ ਤੁਸੀਂ 2 ਤੋਂ 4 ਚਮਚ ਸਿਰਕੇ ਦੇ ਪਾ ਲਓ ਠੰਡਾ ਹੋਣ ਤੋਂ ਬਾਅਦ, ਜੇ ਤੁਸੀਂ ਜ਼ਿਆਦਾ ਲੰਬਾ ਸਮਾਂ ਰੱਖਣਾ ਚਾਹੁੰਦੇ ਆ। ਵੈਸੇ ਤਾਂ ਤਾਜ਼ਾ ਹੀ ਪਾਓ ਤੇ ਤਾਜ਼ਾ ਹੀ ਖਾਓ, ਕਿਉਂਕਿ ਹੁਣ ਮਾਰਕੀਟ ਦੇ ਵਿੱਚ ਆਸਾਨੀ ਦੇ ਨਾਲ ਆਪਾਂ ਨੂੰ ਔਲੇ ਮਿਲ ਜਾਂਦੇ ਆ। ਜਦੋਂ ਔਲਿਆਂ ਦਾ ਸੀਜ਼ਨ ਖਤਮ ਹੋਣ 'ਤੇ ਆਊਗਾ ਉਦੋਂ ਤੁਸੀਂ ਗਰਮੀਆਂ ਦੇ ਲਈ ਅਚਾਰ ਜਿਹੜਾ ਬਣਾ ਕੇ ਰੱਖ ਸਕਦੇ ਆ, ਬਿਲਕੁਲ ਵੀ ਖ਼ਰਾਬ ਨਹੀਂ ਹੁੰਦਾ। ਗਰਮੀਆਂ ਦੇ ਵਿੱਚ ਜ਼ਿਆਦਾ ਬਾਰਿਸ਼ਾਂ ਦੇ ਕਰਕੇ ਜਿਹੜਾ ਅਚਾਰ ਖ਼ਰਾਬ ਹੁੰਦਾ ਜਾਂ ਗਰਮੀ ਦੇ ਕਾਰਨ ਅਚਾਰ ਖ਼ਰਾਬ ਹੁੰਦਾ। ਸਿਆਲਾਂ ਦੇ ਵਿੱਚ ਅਚਾਰ ਜ਼ਿਆਦਾਤਰ ਖ਼ਰਾਬ ਨਹੀਂ ਹੁੰਦਾ ਗਾ, ਕਿਉਂਕਿ ਠੰਡ ਦਾ ਸੀਜ਼ਨ ਹੁੰਦਾ। ਅਤੇ ਇਸ ਨੂੰ ਜੇ ਆਪਾਂ ਗਰਮੀਆਂ ਦੇ ਮੌਸਮ ਵਿੱਚ ਸੰਭਾਲ ਕੇ ਰੱਖਣਾ ਚਾਹੁੰਦੇ ਆ, ਫਿਰ ਤੁਸੀਂ ਇਹਨੂੰ ਫਰਿੱਜ ਦੇ ਵਿੱਚ ਰੱਖ ਦਿਓ ਅਚਾਰ ਨੂੰ, ਅਤੇ ਲੰਬਾ ਸਮਾਂ ਰੱਖ ਦਿਓ, ਅਚਾਰ ਬਿਲਕੁਲ ਵੀ ਖ਼ਰਾਬ ਨਹੀਂ ਹੁੰਦਾ ਗਾ। ਲਓ ਜੀ, ਅਚਾਰ ਆ ਜਿਹੜਾ ਆਪਣਾ ਬਣ ਕੇ ਹੋ ਗਿਆ ਰੈਡੀ। ਅਤੇ ਹੁਣ ਆਪਾਂ ਜਿਹੜਾ ਗੈਸ ਕਰ ਦਿਆਂਗੇ ਬੰਦ। ਅਤੇ ਹੁਣ ਮੈਂ ਤੁਹਾਨੂੰ ਔਲਾ ਇੱਕ ਜਿਹੜਾ ਤੁਹਾਨੂੰ ਦਿਖਾਊਂਗੀ ਕਿ ਇਹ ਸੌਫਟ ਹੋ ਗਿਆ ਬਿਲਕੁਲ। ਖਾਣ ਲਈ ਅਚਾਰ ਬਿਲਕੁਲ ਤਿਆਰ ਆ। ਜੇ ਤੁਸੀਂ ਹੁਣੇ ਹੀ ਇਹਨੂੰ ਅਚਾਰ ਨੂੰ ਖਾਣਾ ਚਾਹੁੰਦੇ ਆ, ਔਲੇ ਦਾ ਅਚਾਰ ਆ ਜਿਹੜਾ ਬਿਲਕੁਲ ਬਣ ਕੇ ਤਿਆਰ ਆ। ਮੈਨੂੰ ਥੋੜ੍ਹਾ ਜਿਹਾ ਗਰਮ ਲੱਗਦੇ ਆ, ਮੇਰਾ ਹੱਥ ਜਿਹੜਾ ਟੱਚ ਨਹੀਂ ਹੋ ਰਿਹਾ, ਅਤੇ ਮੈਂ ਤੁਹਾਨੂੰ ਇੱਕ ਕਰਦਨਾ ਜਾਂ ਚਮਚੇ ਦੇ ਨਾਲ ਕੱਟ ਕਰਕੇ ਦਿਖਾਉਣੀ ਆ। ਆਹ ਦੇਖੋ, ਔਲੇ ਆਪਣੇ ਪੱਕ ਕੇ ਤਿਆਰ ਆ, ਸੌਫਟ ਹੋ ਗਿਆ ਬਿਲਕੁਲ ਵੀ। ਨਾ ਤਾਂ ਆਪਾਂ ਨੂੰ ਉਬਾਲਣ ਦੀ ਲੋੜ ਪਈ ਆ, ਨਾ ਹੀ ਆਪਾਂ ਨੂੰ ਭਾਫ਼ ਦੀ ਲੋੜ ਪਈ ਆ ਦਬਾਉਣ ਦੀ। ਅਤੇ ਜਿਹੜੇ ਬਹੁਤ ਹੀ ਜਲਦੀ ਅਚਾਰ ਜਿਹੜਾ ਇਹ 10 ਕੁ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦਾ, ਜ਼ਿਆਦਾ ਟਾਈਮ ਨਹੀਂ ਲੱਗਦਾ। ਇਹਨਾਂ ਨੂੰ ਫਰਾਈ ਕਰਨ 'ਤੇ ਸਿਰਫ 5 ਮਿੰਟ ਹੀ ਲੱਗਦੇ ਆ। ਅਤੇ ਹੁਣ ਮੈਂ ਜਿਹੜਾ ਇਹਨੂੰ ਠੰਡਾ ਹੋਣ ਲਈ ਰੱਖੂੰਗੀ। ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਇਹਨੂੰ ਇੱਕ ਭਾਂਡੇ ਵਿੱਚ ਕੱਢ ਲਵਾਂਗੇ। 5 ਕੁ ਮਿੰਟ ਜਿਹੜਾ ਆਪਾਂ ਇਸ ਤਰ੍ਹਾਂ ਰੱਖ ਦਿੰਦੇ ਹਾਂ ਕਿ ਮਸਾਲੇ ਜਿਹੜੇ ਔਲਿਆਂ ਦੇ ਵਿੱਚ ਰਚ ਜਾਣ ਚੰਗੀ ਤਰ੍ਹਾਂ। ਲਓ ਜੀ, ਮੈਂ ਇਹਨੂੰ 5 ਕੁ ਮਿੰਟ ਰੱਖਿਆ ਸੀ। ਹੁਣ ਆਪਾਂ ਕੜਾਹੀ ਦੇ ਵਿੱਚੋਂ ਕੱਢ ਲੈਂਦੇ ਹਾਂ। ਅਚਾਰ ਹਲੇ ਵੀ ਜਿਹੜਾ ਆਪਣਾ ਬਹੁਤ ਹੀ ਜ਼ਿਆਦਾ ਗਰਮ ਆ, ਅਤੇ ਜਦੋਂ ਇਹ ਠੰਡਾ ਹੋ ਗਿਆ ਫਿਰ ਆਪਾਂ ਇਸ ਨੂੰ ਜਿਹੜਾ ਡੱਬੇ ਦੇ ਵਿੱਚ ਕੱਢ ਲਵਾਂਗੇ। ਇਹ ਆਪਣੇ 500 ਗ੍ਰਾਮ ਔਲਿਆਂ ਦਾ ਅਚਾਰ ਬਣਾਇਆ ਆਪਾਂ, ਕਿਉਂਕਿ ਔਲੇ ਦਾ ਅਚਾਰ ਅਸੀਂ ਤਾਂ ਪਤਾ ਨਹੀਂ ਕਿੰਨੇ ਕੁ ਵਾਰੀ ਸੀਜ਼ਨ ਦੇ ਵਿੱਚ ਪਾ ਲੈਂਦੇ ਹਾਂ, ਅਤੇ ਸਿਰਫ ਸਾਡੇ 1 ਹਫ਼ਤਾ ਹੀ ਜਿਹੜਾ ਔਲੇ ਦੇ ਅਚਾਰ ਨਾਲ ਨਿਕਲਣਾ ਹੈ। ਫਿਰ ਦੁਬਾਰਾ ਪਾ ਲਵਾਂਗੇ। ਤਾਜ਼ਾ ਤਾਜ਼ਾ ਜ਼ਿਆਦਾ ਟੇਸਟੀ ਲੱਗਦਾ, ਜ਼ਿਆਦਾ ਵਧੀਆ ਲੱਗਦਾ, ਸਵਾਦ ਲੱਗਦਾ। ਲਓ ਜੀ, ਆਪਾਂ ਜਿਹੜਾ ਅੱਜ ਔਲੇ ਦਾ ਅਚਾਰ ਬਣਾ ਕੇ ਤੁਹਾਨੂੰ ਦਿਖਾਇਆ, ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾਓ। ਆਪਣੇ ਫੈਮਿਲੀ ਮੈਂਬਰ, ਆਪਣੇ ਬੱਚਿਆਂ ਨੂੰ ਬਣਾ ਕੇ ਦਿਓ ਇਸ ਤਰੀਕੇ ਦੇ ਨਾਲ ਅਚਾਰ, ਅਤੇ ਬਹੁਤ ਹੀ ਟੇਸਟੀ ਲੱਗਦਾ। ਦਾਲ ਸਬਜ਼ੀ ਦਾ ਟੇਸਟ ਨੂੰ ਦੁੱਗਣਾ ਕਰ ਦਿੰਦਾ, ਰੋਟੀ ਦੇ ਸਵਾਦ ਨੂੰ ਦੁੱਗਣਾ ਕਰ ਦਿੰਦਾ, ਭੁੱਖ ਨੂੰ ਵਧਾਉਂਦਾ, ਲੀਵਰ ਦੇ ਲਈ, ਪੇਟ ਦੇ ਲਈ ਬਹੁਤ ਹਾਜ਼ਮੇਦਾਰ ਆ, ਕਬਜ਼ ਦੇ ਲਈ ਵੀ ਬਹੁਤ ਹੀ ਫਾਇਦੇਮੰਦ ਆ ਔਲੇ ਦਾ ਅਚਾਰ। ਕਿਸੇ ਵੀ ਰੂਪ ਦੇ ਵਿੱਚ ਔਲੇ ਨੂੰ ਵਰਤੋ, ਜਿਸ ਤਰ੍ਹਾਂ ਵੀ ਤੁਹਾਨੂੰ ਸਹੀ ਲੱਗਦਾ। ਔਲੇ ਦਾ ਜਿਹੜਾ ਜੂਸ ਆ, ਕਿਉਂਕਿ ਔਲਾ ਠੰਡਾ ਹੁੰਦਾ ਹੈ। ਚਲੋ ਹੁਣ ਤਾਂ ਆਪਾਂ ਅਚਾਰ ਪਾਇਆ, ਥੋੜ੍ਹਾ ਬਹੁਤਾ ਇਹਦੇ ਵਿੱਚ ਮਸਾਲੇ ਗਰਮ ਆ, ਹੁਣ ਤਾਂ ਸਰਦੀ ਦੀ ਰੁੱਤ ਆ, ਅਤੇ ਔਲੇ ਦਾ ਮੁਰੱਬਾ ਆਪੇ ਬਣਾ ਕੇ ਖਾਵਾਂਗੇ ਤਾਂ ਜਿਹੜਾ ਉਹ ਆਪਣੇ ਕਬਜ਼ ਦੇ ਲਈ ਬਹੁਤ ਹੀ ਫਾਇਦੇਮੰਦ ਆ, ਭੁੱਖ ਨੂੰ ਬਹੁਤ ਵਧਾਉਂਦਾ, ਅੰਦਰਲੇ ਲੀਵਰ ਨੂੰ ਤਾਕਤ ਦਿੰਦਾ ਏ, ਅਤੇ ਹੋਰ ਵੀ ਜਿਹੜਾ ਬਹੁਤ ਹੀ ਆਪਣੇ ਕੋਈ ਵੀ ਸਮੱਸਿਆਵਾਂ ਹੁੰਦੀਆਂ ਪੇਟ ਦੀਆਂ, ਜਿਵੇਂ ਬੱਚਿਆਂ ਨੂੰ ਭੁੱਖ ਨਹੀਂ ਲੱਗਦੀ, ਉਹਨਾਂ ਨੂੰ ਤੁਸੀਂ ਦਿਓ ਔਲੇ ਦੀ ਕੋਈ ਵੀ ਰੈਸਪੀ, ਚਟਨੀ ਬਣਾ ਕੇ ਦਿਓ। ਹਾਂਜੀ, ਅੱਜ ਦੀ ਵੀਡੀਓ ਮੇਰੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ? ਲਾਈਕ ਅਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ, ਅਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾਇਓ। ਚਲੋ ਠੀਕ ਆ ਜੀ, ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਆਪਾਂ